सिख धर्म के पहले पातशाह साहिब श्री गुरु नानक देव जी ने जिथे पूरी मानवता नूं दसां नौहां दी किरत करन नाम जपण अते वंड छकण दा संदेश दिता, उत्थे ही सच्ची सुची जिहड़ी किरत दे नाल जोड़दिआं जिहड़ा खेती नूं बहुत उत्तम दस्सिआ, पर अफसोस जिहड़ियां समें दीआं सरकारां ने मौके दीआं सरकारां ने उह इस खेती नूं आप दे फायदियां दे लई जां कारपोरेट घराणियां नूं जिहड़ा फायदा पहुँचाउण दे लई उन्हां नूं बर्बाद करन लगियां होईआं ने। अज असीं पहुँचे हाँ इत्थे जिला संगरूर तहसील मरेलकोटले का एक पिंड है धीरों माजरा, वो धीरों माजरे नाल जिहड़े संबंधित किसान ने वो 26 नवंबर नूं पिंडों तुरे सी दिल्ली की इस टिकरी सरहद उपर काले कानूनों का विरोध करन दे लई, इन्हां दा जिहड़ियां ट्रालियां ने वो इत्थे रुकियां होईआं ने। इन्हां नौजवानों की एक सोच सी कि असी किस तरीके नाल जिहड़ा जिहड़ा केंद्र सरकार है उहदा विरोध जताइए ते अपने आप नूं जिहड़ा हौसला दे के रखिए, उस दे लई इन्हां दे वल्लों जिहड़ा नवां उपराला कीता गया है मैं अपने सहयोगी नूं बेनती करदा कि वह दिखाउण। ये जिहड़ा हाईवे है मेरे सामने जिहड़ा बहादुरगढ़ है उस नूं ये जांदा है ते पिछले पासे रोहतक तों जिहड़ा ये रस्ता निकलता है रोहतक दे वल नूं जांदा है, जिन्हों रोहतक बाईपास कहा जाता है। रोहतक बाईपास के दोनों पासे जिहड़ी वड्डी सड़क है नीचे सर्विस लाइनां ने ते विचाले जिहड़ा डिवाइडर बनता है उस डिवाइडर के उपर तकरीबन इन्हां दे वल्लों एक महीना पहला जिहड़ा सब्जी लाउण दा उपराला कीता गया। इन्हां दे वल्लों इत्थे लाई सब्जी ला के संदेश दिता गया कि असीं अगर किसी संघर्ष के राह तुरे हाँ तो गल्लां बातां नाल जिहड़ा साडा संघर्ष है वह दबण वाला नहीं आ। असीं अगर एक सोच लैके चले हाँ कि साडे कोल 6 महीनों का राशन हैगा तो वह बिल्कुल गल सही है, 6 महीनों तो मुक्कण वाला साडे कोल अगर राशन नहीं तो साडे हौसले भी जिहड़े हैगे आ वह इन्नी छेती टुट्टण वाले नहीं। असीं गल करांगे साडे वीर धीरों माजरे तो ने जिन्हां ने मेहनत दे नाल तकरीबन 1.25 महीने तो उपर इस चीज़ नूं पालिया, एक सुनेहा देण दा जिहड़ा जतन कीता है कि जिहड़ी पंजाबी कौम है उहनूं देश दी उहनूं पूरे संसार दी अगवाई करनी आउंदी है, उहनूं संघर्ष लड़ने आउंदे आ, उहनूं संघर्ष जितने भी आउंदे आ, कोई माड़ी मोटी जी गल करके इहनां नूं पिछे नहीं मुड़ना आउंदा। जिस तरह काले कानूनां नूं लागू करके केंद्र सरकार जिहड़ी पंजाब दी खेती जां होरनां सूबियां दी खेती जिहड़ी बहुत वधिया तरीके नाल चलदी सी उहनूं बर्बाद करना चाहुंदी आ, पर इहनां नौजवानां ने अगर ये 400 किलोमीटर चल के अपने पिंड तो दिल्ली पहुँचे ने तो अपनी खेती नूं अपने नाल लैके आए ने। इहनां ने एक गल साबित करन दा एक संकेत देण दा जिहड़ा जतन कीता केंद्र सरकार नूं कि खेती साडे लई की चीज़ है, जिथे भी असीं जाने आ साडे लई खेती ही मुख है। असीं जाणदे आ वीर जी, पहलां तुहाडा नाम दस दिओ जी। सत श्री अकाल जी, वाहिगुरू जी का खालसा वाहिगुरू जी की फतेह। मेरा नाम करमजीत सिंह जी, पिंड धीरों माजरा जी। ये करमजीत सिंह जी किन्ना क समा पहला है जिहड़ी तुसीं इह मतलब सब्जी इस जगह बीजी है? ये 7 तरीक नूं बीजी थी जी, पिछले नूं 1 महीना हो गया जी। इहदी जिहड़ी पनीरी वगैरह है मैनू पता लग्या सीगा कि मरेलकोटले तो लियांदी गई है, जिहनूं मरेलकोटला नूं सब्जियां दा शहर मन्निया जांदा है। हाँ जी बिल्कुल जी, साडे प्रधान साहब गए सीगे पिंड, उहनां तों मंगवाई सीगी, मरेलकोटले तों मंगवाई है जी। ਤੁਸੀਂ ਨੇੜੇ ਹੋ ਕੇ ਦਿਖਾਓਗੇ ਸਾਨੂੰ ਕਿਹੜੀਆਂ ਕਿਹੜੀਆਂ ਤੁਹਾਡੇ ਵੱਲੋਂ ਚੀਜ਼ਾਂ ਲਗਾਈਆਂ ਗਈਆਂ ਨੇ ਇੱਥੇ? ਮਿਰਚ ਹੈ, ਪਿਆਜ਼ ਹੈ ਤੇ ਬੂਟੇ ਲਾਏ ਨੇ, ਗੈਂਦਿਆਂ ਦੇ ਬੂਟੇ ਲਾਏ ਨੇ, ਮੇਥੇ ਲਾਏ ਨੇ ਜੀ, ਮੂਲੀਆਂ ਵੀ ਨੇ, ਗੰਨਾ ਵੀ ਬੀਜਿਆ ਹੋਇਆ ਜੀ, ਸਭ ਕੁਝ ਹੀ ਬੀਜਿਆ ਜੀ। ਇਹ ਤੁਹਾਡੇ ਦਿਮਾਗ ਦੇ ਵਿੱਚ ਕਿੱਦਾਂ ਇਹ ਮਤਲਬ ਜਿਹੜਾ ਇਹ ਆਈਡੀਆ ਹੈ ਇਹ ਕਿੱਦਾਂ ਆਇਆ ਕਿ ਇੱਥੇ ਜਿਹੜਾ ਡਿਵਾਈਡਰ ਬਚਿਆ ਹੋਇਆ ਹੈ ਇਹਦੇ ਤੇ ਸਬਜ਼ੀ ਲਾ ਕੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਸੀ ਜਾਂ ਤੁਹਾਡੇ ਦਿਮਾਗ ਦੇ ਵਿੱਚ ਇਹ ਗੱਲ ਕਿੱਦਾਂ ਆਈ? ਇਹ ਸਾਡੇ ਬਾਈ ਧਰਵਿੰਦਰ ਧੀਰੋਂ ਮਾਜਰਾ ਸੰਧੂ ਦਾ ਜੀ ਆਈਡੀਆ ਸੀਗਾ ਵੀ ਇਹ ਮੋਦੀ ਸਰਕਾਰ ਨੂੰ ਇੱਕ ਚਿਤ ਉਹ ਸੰਦੇਸ਼ ਹੈ ਜੀ ਸਾਡਾ ਵੀ ਅਸੀਂ ਹਾਰ ਕੇ ਜਾਣ ਵਾਲੇ ਨਹੀਂ, ਜਿੱਤ ਕੇ ਜਾਣ ਵਾਲੇ ਚੋਂ ਅਸੀਂ ਤਾਂ ਇਹ ਸਬਜ਼ੀਆਂ ਲਗਾਈਆਂ ਨੇ ਜੀ। ਇੱਕ ਮੈਨੂੰ ਦੱਸਿਆ ਗਿਆ ਇੱਥੇ ਜਿਹੜੇ ਕਿਸਾਨ ਮੌਜੂਦ ਨੇ ਉਹਨਾਂ ਵੱਲੋਂ ਬਾਈ ਰਾਜਵੀਰ ਜੀ ਹੁਣੀ ਖੜੇ ਨੇ ਧੀਰੋਂ ਮਾਜਰੇ ਤੋਂ ਪੰਚਾਇਤ ਮੈਂਬਰ ਨੇ, ਇਹਨਾਂ ਵੱਲੋਂ ਵੀ ਦੱਸਿਆ ਗਿਆ ਸੀ ਵੀ ਕੁਛ ਇੱਥੇ ਤੁਸੀਂ ਗੇਂਦੇ ਦੇ ਫੁੱਲ ਵੀ ਲਗਾਏ ਨੇ, ਉਹ ਗੇਂਦੇ ਦੇ ਫੁੱਲ ਲਗਾਉਣ ਦਾ ਕੀ ਕਾਰਨ ਹੈ? ਸਬਜ਼ੀਆਂ ਤਾਂ ਤੁਸੀਂ ਲਗਾਈਆਂ ਇਸ ਕਰਕੇ ਵੀ ਅਗਰ ਸੰਘਰਸ਼ ਲੰਬਾ ਚੱਲਦਾ ਤਾਂ ਸਾਡੇ ਕੰਮ ਆ ਜਾਣਗੀਆਂ, ਅਗਰ ਸੰਘਰਸ਼ ਛੇਤੀ ਮੁੱਕਦਾ ਤਾਂ ਜਿਹੜੇ ਇੱਥੇ ਦੇ ਵਸਨੀਕ ਨੇ ਉਹਨਾਂ ਨੂੰ ਉਹ ਵਰਤ ਲੈਣਗੇ, ਪਰ ਜਿਹੜਾ ਗੇਂਦੇ ਦੇ ਫੁੱਲ ਲਗਾਉਣ ਵਾਲਾ ਨਹੀਂ ਕੁਛ ਸਮਝ ਆਉਂਦਾ ਵੀ ਉਹ ਤੁਸੀਂ ਕਿਉਂ ਲਗਾਏ ਆ? ਗੇਂਦੇ ਦੇ ਫੁੱਲ ਐਂ ਲਗਾਏ ਨੇ ਜੀ, ਜੇ ਇਹਨਾਂ ਨੂੰ ਗੇਂਦੇ ਦੇ ਫੁੱਲਾਂ ਨੂੰ ਫੁੱਲ ਲੱਗਿਆ ਜਲਦੀ ਸਾਡਾ ਸੰਘਰਸ਼ ਚੱਲਦੇ ਚੱਲਦੇ ਅਸੀਂ ਜਿੱਤ ਗਏ, ਇਹਨਾਂ ਫੁੱਲ ਲੱਗਿਆ ਤਾਂ ਫੁੱਲ ਕਿਸਾਨਾਂ ਦੇ ਉੱਤੇ ਮਾਰਾਂਗੇ ਜੀ। ਹਾਂਜੀ ਬਹੁਤ ਵਧੀਆ ਸੋਚ ਹੈ, ਬਹੁਤ ਵਧੀਆ ਵਿਚਾਰ ਨੇ ਜਿਹੜੇ
ਧੀਰੋ ਮਾਜਰੇ ਦੀ ਸੰਗਤ ਵੱਲੋਂ ਦਿੱਤੇ ਗਏ ਨੇ। ਬਹੁਤ ਵਧੀਆ ਜਿਹੜਾ ਸਾਰਥਕ ਸੁਨੇਹਾ ਇਹਨਾਂ ਵੱਲੋਂ ਦੇਣ ਦਾ ਯਤਨ ਕੀਤਾ ਕਿ ਡਿਵਾਈਡਰ ਤੇ ਜੇ ਅਸੀਂ ਡਿਵਾਈਡਰ ਤੇ ਸਬਜ਼ੀ ਬੀਜ ਸਕਦੇ ਆ ਉਹਨੂੰ ਪਾਲ ਸਕਦੇ ਆ, ਕਿਉਂਕਿ ਇਹ ਜਿਹੜੀ ਜ਼ਮੀਨ ਹੈ ਇਹ ਕਿਸਾਨਾਂ ਵੱਲੋਂ ਦੱਸੀ ਗਈ ਹੈ ਕਿ ਕਾਫੀ ਮਤਲਬ ਹਲਕੇ ਪੱਧਰ ਦੀ ਜ਼ਮੀਨ ਸੀ, ਇਹਨੂੰ ਕਾਫੀ ਮਿਹਨਤ ਦੇ ਨਾਲ ਜਿਹੜਾ ਇਹਨਾਂ ਨੇ ਇੱਥੇ ਪਾਣੀ ਵਗੈਰਾ ਦਾ ਪ੍ਰਬੰਧ ਕਰਿਆ, ਕਲੋਰੋ ਵਗੈਰਾ ਇਹਦੇ ਵਿੱਚ ਪਾਈ ਹੈ। ਸਾਡੇ ਨਾਲ ਵੀਰ ਹੋਰ ਵੀ ਮੌਜੂਦ ਨੇ, ਉਹ ਕੁਝ ਕਹਿਣਾ ਚਾਹੁੰਦੇ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਬਾਬਾ ਜੀ, ਇਹਦਾ ਜਿਹੜਾ ਸਾਡੇ ਕਰਮਜੀਤ ਵੀਰ ਨੇ ਲਾਏ ਨੇ, ਇਹਦਾ ਇੱਕ ਸਿੰਬੋਲਿਕ ਜਿਹੜਾ ਜਸਟਰ ਹੈਗਾ ਉਹ ਇਹ ਵੀ ਹੈਗਾ ਕਿ ਇਹ ਜਿਹੜੇ ਬੂਟੇ ਨੇ ਇਹ ਸਿਰਫ ਪਿਆਜ਼ ਜਾਂ ਗੋਭੀ ਨਹੀਂ, ਇਹ ਕ੍ਰਾਂਤੀ ਦੇ ਬੂਟੇ ਜਿਹੜੇ ਹੈਗੇ ਨੇ ਪੰਜਾਬ ਵੱਲੋਂ ਲਾਏ ਹੋਏ ਨੇ, ਸਾਰੀ ਦੁਨੀਆ ਨੂੰ ਇਹਦਾ ਫਲ ਮਿਲਣਾ। ਇਹ ਨਹੀਂ ਹੈਗਾ ਕਿ ਇੱਕ ਗਰੀਬਾਂ ਨੂੰ ਤਾਂ ਚਲੋ ਮਿਲੇਗਾ ਹੀ ਮਿਲੇਗਾ, ਜਿਹੜੇ ਬਾਅਦ 'ਚ ਜਿੱਤ ਤੋਂ ਬਾਅਦ ਜਦੋਂ ਹੋਣਗੇ ਇਹਨੂੰ ਫੜ ਕੇ ਲੈ ਕੇ ਜਾਣਗੇ ਉਹਨਾਂ ਦੇ ਮਤਲਬ ਚੁੱਲ੍ਹਿਆਂ ਦੇ ਸ਼ਿੰਗਾਰ ਬਣਨਗੇ ਕੜਾਈਆਂ ਦੇ, ਪਰ ਇਹ ਜਿਹੜਾ ਸ਼ਿੰਗਾਰ ਹੈ ਪੂਰੇ ਵਰਲਡ ਦਾ ਬਣੇਗਾ, ਇਹ ਕ੍ਰਾਂਤੀ, ਇਹ ਜਸਟਰ ਸਿੰਬੋਲਿਕ ਜਸਟਰ ਜਿਹੜਾ ਹੈਗਾ ਉਹ ਹੈ ਕਿ ਇਹ ਕ੍ਰਾਂਤੀ ਦੇ ਬੂਟੇ ਲਾਏ ਨੇ ਸੀ। ਬਹੁਤ ਵਧੀਆ ਵੀਰ ਤੋਂ ਵੀਰ ਨੇ ਗੱਲ ਕਹੀ ਹੈ, ਧੀਰੋ ਮਾਜਰੇ ਤੋਂ ਨੇ ਸਾਡੇ ਵੀਰ ਇਹ, ਇਹਨਾਂ ਨੇ ਕਿਹਾ ਵੀ ਇਹ ਸਿਰਫ ਇੱਕ ਬੂਟੇ ਨਹੀਂ ਹੈਗੇ, ਕਿਸੇ ਸਬਜ਼ੀ ਦੇ ਬੂਟੇ ਨਹੀਂ ਹੈਗੇ, ਇਹ ਸਿੰਬੋਲਿਕ ਨੇ ਜਿਹੜੇ ਕ੍ਰਾਂਤੀ ਦਾ ਸੁਨੇਹਾ ਦਿੰਦੇ ਨੇ ਕਿ ਸਾਨੂੰ ਪਤਾ ਸੰਘਰਸ਼ ਕਿਸ ਤਰ੍ਹਾਂ ਲੜੇ ਜਾਂਦੇ ਆ, ਕਿਸ ਤਰ੍ਹਾਂ ਸੰਘਰਸ਼ ਜਿੱਤੇ ਜਾਂਦੇ ਆ। ਇਹ ਲੜਾਈ ਹੈ ਜਿਹੜੀ ਸਾਡੀ ਕੇਂਦਰ ਸਰਕਾਰ ਦੇ ਨਾਲ ਸਿੱਧੀ ਲੜਾਈ ਹੈ, ਕਦੇ ਕੇਂਦਰ ਸਰਕਾਰ ਵੱਲੋਂ ਕਦੇ ਸਾਨੂੰ ਪਾਕਿਸਤਾਨੀ ਕਿਹਾ ਗਿਆ, ਕਦੇ ਖਾਲਿਸਤਾਨੀ ਕਿਹਾ ਗਿਆ, ਕਦੇ ਨਕਸਲਵਾਦੀ ਕਿਹਾ ਗਿਆ। ਪਹਿਲਾਂ ਉਹ ਕਿਸਾਨ ਮੰਨਣ ਲਈ ਤਿਆਰ ਨਹੀਂ ਸੀ, ਹੁਣ ਕਮ ਸੇ ਕਮ ਉਹ ਕਿਸਾਨ ਮੰਨਣ ਲਈ ਤਾਂ ਤਿਆਰ ਹੋਏ ਨੇ। ਇਹ ਬਹੁਤ ਵਧੀਆ ਜਿਹੜਾ ਪੋਜ਼ਿਟਿਵ ਸੁਨੇਹਾ, ਜਿਹੜਾ ਹਾਂ ਪੱਖੀ ਸੁਨੇਹਾ ਹੈ, ਧੀਰੋ ਮਾਜਰਾ ਜਿਹੜਾ ਤਹਿਸੀਲ ਮਰੇਲਕੋਟਲਾ ਅਤੇ ਜ਼ਿਲ੍ਹਾ ਸੰਗਰੂਰ ਦਾ ਪਿੰਡ ਹੈ, ਉਹਨਾਂ ਵੱਲੋਂ ਦਿੱਤਾ ਗਿਆ। ਸੋ ਅੱਜ ਅਸੀਂ ਇੱਥੇ ਪਹੁੰਚੇ ਸੀ, ਇਹਨਾਂ ਦੀ ਵਿਸ਼ੇਸ਼ ਕਵਰੇਜ ਕੀਤੀ ਹੈ ਜਿਨ੍ਹਾਂ ਵੱਲੋਂ ਬਹੁਤ ਵਧੀਆ ਸੁਨੇਹਾ ਦਿੱਤਾ ਗਿਆ। ਮੈਂ ਆਪਣੇ ਸਹਿਯੋਗੀ ਜਤਿੰਦਰ ਮਨਵੀ ਅਤੇ ਮਨਜਿੰਦਰ ਸਿੰਘ ਸਰੌਦ ਨਾਲ ਸੁਖਜਿੰਦਰ ਸਿੰਘ ਝੱਲ, ਅਜੀਤ ਵੈੱਬ ਟੀਵੀ ਲਈ ਟਿੱਕਰੀ ਸਰਹੱਦ ਦਿੱਲੀ ਤੋਂ। ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ਅਜੀਤ ਨਿਊਜ਼ ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਆਫੀਸ਼ੀਅਲ ਪੇਜ ਡੇਲੀ ਅਜੀਤ, ਤੇ ਹਾਂ ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ। ਯੂਟਿਊਬ ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ ਆਫੀਸ਼ੀਅਲ ਯੂਟਿਊਬ ਚੈਨਲ ਅਜੀਤ ਵੈੱਬ ਟੀਵੀ। ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਅਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ, ਅਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਆਫੀਸ਼ੀਅਲ ਚੈਨਲ ਡੇਲੀ ਅਜੀਤ। ਇੰਨਾ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ ਐਪਲ ਟੀਵੀ ਦੇ ਉੱਤੇ ਵੀ ਵੇਖ ਸਕਦੇ ਹੋ, ਅਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ ਪੇਪਰ ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼ ਅਜੀਤ।